ਲੇਕਿਨ ਕੁੱਤਾ ਸੈੱਟ ਨਹੀਂ ਸੀ। ਕੁੱਤਾ ਸੈੱਟ ਨਹੀਂ ਸੀ ਜੀ, ਅਗਲੇ ਸੀਜ਼ਨ ਵਾਸਤੇ ਕੁੱਤਾ ਰੈਡੀ ਹੈ ਜਨਾਬ। ਐ ਪਕੜਦਾ ਇੱਥੇ ਲਿਆ ਜਾਂਦਾ, ਕਿਆ ਆਊਟ ਕਲਾਸ ਜਾਨਵਰ ਹੈ ਜੀ, ਹੈਵੀ ਜਾਨਵਰ ਹੈ। ਇੰਜ ਕਰ ਸਿੱਧਾ ਬੋਮਿੰਗ, ਸਿੱਧਾ ਕਰ ਬੋਮਿੰਗ ਜਰਾ। ਵਾਹ, ਹੁਣ ਜਰਾ ਖੁਸ਼ ਹੋ ਕੇ ਖੜਾ ਹੀ ਨਾ ਆਪਣੇ ਐਕਸ਼ਨ ਚ। ਵਾਹ ਬਾਈ ਵਾਹ, ਓਏ ਬੋਮਿੰਗ, ਹਾਏ ਹਾਏ ਹਾਏ, ਕਿਆ ਬਾਤ ਜੀ। ਲੈ ਜਾ ਛੋਟੀ ਜਿਹੀ ਵੀਡੀਓ ਜਨਾਬ, ਪਸੰਦ ਆਵੇ ਜਾਨਵਰ ਕਮੈਂਟ ਜ਼ਰੂਰ ਕਰਨਾ ਜਨਾਬ। ਵਾਹ ਜੀ ਵਾਹ, ਨਾ ਕੀ ਜਾਨਵਰ ਦਾ ਸ਼ੂਟਰ ਨਾ ਹੈ ਜੀ, ਲੜਨ ਵਾਸਤੇ ਜਨਾਬ ਹਾਜ਼ਰ ਜਨਾਬ ਮੰਡੀ ਬਾਬਲਦੀਨ। ਇੱਧਰ ਮੂੰਹ ਕਰੋ, ਉੱਧਰ ਚੱਲ, ਉੱਥੇ ਖਲੋ, ਉੱਥੇ ਖਲੋਂਦੇ ਹੋ, ਉਂਝ ਖਲੋਂਦਾ ਉਂਝ ਖਲੋਂਦੇ ਹੋ, ਚਲੋ ਠੀਕ। ਕੱਦ ਤੇ ਵਾਹਵਾ ਸੀ ਜੀ, ਉਸ ਵੇਲੇ ਤੋਂ ਇੰਝ ਲੱਗ ਰਿਹਾ ਸੀ। ਸ਼ੂਟਰ ਜੀ ਨਾ ਹੈ ਜੀ, ਮੂੰਹ ਇੱਧਰ ਹੀ। ਓ ਪਰ ਕੁੱਤਾ ਜੇ, ਆਹੋ ਸ਼ੂਟਰ ਜੀ ਜਾਨਵਰ ਦਾ ਨਾਂ ਹੈ ਜੀ। ਨਾਂ ਕੀ ਹੈ ਜੀ ਇਹਦਾ ਆਪਣਾ ਤੁਹਾਡਾ? ਨਾਸਰ, ਕਿਹੜੇ ਗਰੁੱਪ ਵੱਲੋਂ ਜੇ? ਲੜਨਾ ਹੈ ਪਾਕ ਆਜ਼ਾਦ ਗਰੁੱਪ ਵੱਲੋਂ ਹੈ। ਫੜੋ ਫੜੋ ਫੜੋ, ਫੜ ਲਓ ਫੜ ਲਓ ਫੜ ਲਓ, ਚਲੋ ਚਲੋ, ਬਚ ਗਿਆ ਬਚ ਗਿਆ, ਬਚ ਦੋ। ਕੁੰਡਾ ਨਿਕਲ ਗਿਆ ਸੀ ਉਂਝ, ਉਹ ਕੁੰਡਾ ਨਿਕਲ ਗਿਆ ਸੀ ਉਹਦਾ। ਜੀ ਮੈਂ ਇਹਦਾ ਮਾਹੌਲ ਵਿੱਚ ਬਚਤ ਹੋ ਗਈ। ਬਾਰਾਂ ਕੀ ਨਾਂ ਜਾਨਵਰ ਦਾ? ਸਭ ਅੰਕਲ, ਮੁਝੇ ਉਮੀਦ ਹੈ ਕਿ ਆਪ ਲੋਕ ਬਿਲਕੁਲ ਠੀਕ ਹੋਗੇ। ਹਮਾਰੇ ਵੀਡੀਓ ਕੋ ਲਾਈਕ ਕਰੇ, ਸਬਸਕ੍ਰਾਈਬ ਕਰੇ, ਬੈਲ ਕੀ ਘੰਟੀ ਕੋ ਕਲਿੱਕ ਕਰੇ। ਬਹੁਤ ਬਹੁਤ ਸ਼ੁਕਰੀਆ। ਆਪ ਹਮਾਰੇ ਵੀਡੀਓ ਦੇਖਤੇ ਪਾ ਲਾਈਕ ਐਂਡ ਸਬਸਕ੍ਰਾਈਬ ਨਹੀਂ ਕਰਤੇ, ਹਮਾਰੇ ਵੀਡੀਓ ਕੋ ਲਾਈਕ ਐਂਡ ਸਬਸਕ੍ਰਾਈਬ ਕਰੇ। ਬਹੁਤ ਬਹੁਤ ਸ਼ੁਕਰੀਆ। ਇਦ ਮੁਬਾਰਕ।